सत्कारयोग प्यारी साध संगत जी, फतेह सांझी करना जी। वाहिगुरु जी का खालसा, वाहिगुरु जी की फतेह. So does everybody know why we are here today? Yeah. To the school, yes. But आज ਅਸੀਂ ਇੱਥੇ ਦੀਵਾਨ ਵਿੱਚ ਹੋਇਆ ਇਕੱਠੇ ਜਾ ਕੇ ਅਸੀਂ ਸਾਰਿਆਂ ਨਾਲ ਸਾਂਝ ਪਾ ਸਕੀਏ ਜਿਹੜਾ ਅਸੀਂ ਵਿਜ਼ਨ ਕੀਤਾ ਹੈਗਾ, ਜਿਹੜਾ ਅਸੀਂ ਸੋਚਿਆ ਹੈਗਾ, ਜਿਹੜੀ ਸੋਚ ਲੈ ਕੇ ਅਸੀਂ ਤੁਰੇ ਹਾਂ, ਉਹ ਕਿਸ ਤਰੀਕੇ ਦੇ ਨਾਲ ਅਸੀਂ ਆਪਣੀ ਸੋਚ ਨੂੰ ਕੰਕਰੀਟ ਸ਼ੇਪ ਦੇਣੀ ਹੈ. ਇੱਕ ਮਿੰਟ. ਸੋ ਅਸੀਂ ਪਿਛਲੇ 1.5 ਸਾਲ ਦੇ ਸੰਗਤ ਦੀ ਰੂਪ ਦੇ ਵਿੱਚ ਇਕੱਠੇ ਹੋ ਕੇ ਬੱਚਿਆਂ ਦੇ ਨਾਲ ਕੰਮ ਕਰਦੇ ਰਹੇ ਹਾਂ, ਪਰ ਅਸੀਂ ਚਾਹੁੰਦੇ ਸੀ ਅੱਜ ਤੁਹਾਡੇ ਨਾਲ ਕੁਝ ਸ਼ੇਅਰ ਕਰੀਏ ਕਿ ਕੀ ਸੋਚ ਲੈ ਕੇ ਅਸੀਂ ਤੁਰੇ ਸੀ, ਕਿੱਥੇ ਅਸੀਂ ਹੈਗੇ ਹਾਂ ਤੇ ਅਗਲੇ ਕਿਹੜੇ ਪੜਾਅ ਤੇ ਅਸੀਂ ਜਾਣਾ ਹੈ ਤੇ ਉੱਥੇ ਅਸੀਂ ਪਹੁੰਚਣ ਲਈ ਕਿਸ ਤਰੀਕੇ ਦੇ ਨਾਲ ਸਾਨੂੰ ਤੁਹਾਡੀ ਮਦਦ ਦੀ ਲੋੜ ਹੈਗੀ. ਸੋ ਸਾਰੀ ਜਿਹੜੀ ਪ੍ਰੈਜੈਂਟੇਸ਼ਨ ਹੋਏਗੀ ਅੱਜ ਉਹਦੇ ਤੇ ਹੀ ਫੋਕਸ ਹੋਏਗੀ. ਸੋ ਪਹਿਲੀ ਗੱਲ ਤੇ ਹੈਗੀ ਹੈ, ਜਿੱਦਾਂ ਆਂਟੀ ਨੇ ਵੀ ਗੱਲ ਕੀਤੀ ਕਿ ਇੱਕ ਕੌਮ ਦਾ ਜਿਹੜਾ ਨਿਰਮਾਣ ਹੈਗਾ ਉਸੇ ਤਰੀਕੇ ਨਾਲ ਹੈਗਾ ਜਿਸ ਤਰੀਕੇ ਨਾਲ ਅਸੀਂ ਇੱਕ ਰੁੱਖ ਦੀ ਸੇਵਾ ਕਰਦੇ ਹਾਂ. ਜਦ ਅਸੀਂ ਇੱਕ ਪਲਾਂਟ ਨੂੰ ਅਸੀਂ ਬੀਜਦੇ ਹਾਂ, ਉਹਨੂੰ ਸਿੰਚਦੇ ਹਾਂ, ਉਹਦੇ ਵਿੱਚ ਖਾਦ ਪਾਉਂਦੇ ਹਾਂ ਤੇ ਬੜਾ ਟਾਈਮ ਲੱਗਦਾ ਹੈ, ਪਰ ਜਿਹੜਾ ਫੁੱਲ ਉਸ ਪਲਾਂਟ ਵਿੱਚੋਂ ਨਿਕਲਦਾ ਹੈ ਉਹ ਅਸੀਂ ਸਾਰੇ ਐਪਰੀਸ਼ੀਏਟ ਕਰ ਸਕਦੇ ਹਾਂ. ਸੋ ਅੱਜ ਜਿਹੜੀ ਅਸੀਂ ਗੱਲ ਕਰਨੀ ਹੈ, ਇਟਸ ਅਬਾਊਟ ਕ੍ਰੀਏਟਿੰਗ ਅ ਫੋਰੈਸਟ. ਇੱਕ ਟਰੀ ਨਹੀਂ, ਅਸੀਂ ਚਾਹੁੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਅਸੀਂ ਆਪਣੀ ਪਨੀਰੀ ਦਾ ਫੋਰੈਸਟ ਕ੍ਰੀਏਟ ਕਰੀਏ ਇਸ ਕੰਟਰੀ ਦੇ ਵਿੱਚ, ਇੱਥੇ ਸਟੇਟ ਆਫ ਵਾਸ਼ਿੰਗਟਨ ਵਿੱਚ ਕਿਸ ਤਰੀਕੇ ਦੇ ਨਾਲ ਆਪਣੀ ਕਮਿਊਨਿਟੀ ਨੂੰ ਚੇਂਜ ਕਰੀਏ ਦ ਵੇ ਵੀ ਆਰ ਆਪਰੇਟਿੰਗ. ਸੋ ਜ਼ਿਆਦੀ ਗੱਲ ਉਸ ਦੇ ਬਾਰੇ ਹੋਏਗੀ ਕਿ ਕਿਹੜੀ ਸੋਚ ਲੈ ਕੇ ਅਸੀਂ ਤੁਰੇ ਹਾਂ ਤੇ ਉਸ ਸੋਚ ਤੇ ਅਸੀਂ ਕਿਸ ਤਰੀਕੇ ਨਾਲ ਉਸ ਸੋਚ ਨੂੰ ਕਿਸ ਤਰੀਕੇ ਨਾਲ ਮੁਕੰਮਲ ਕਰਨਾ. ਸੋ ਅਗਰ ਅਸੀਂ ਸੋਚੀਏ ਤੇ ਜਿੱਦਾਂ ਇੱਕ ਬੂਟੇ ਨੂੰ ਲਾਉਣ ਲਈ ਪਹਿਲੇ ਪਾਣੀ ਪਾਉਂਦੇ ਹਾਂ ਤੇ ਉਸੇ ਤਰੀਕੇ ਦੇ ਨਾਲ ਅਸੀਂ ਜਿਹੜਾ 18 ਮਹੀਨੇ ਪਹਿਲੇ ਇੱਕ ਸੋਚ ਲੈ ਕੇ ਤੁਰੇ ਸੀਗੇ, ਹਾਲਾਂਕਿ ਆਂਟੀ ਨੇ ਕਿਹਾ 2008 ਦੇ ਅਸੀਂ ਜੁੜੇ ਹੋਏ ਹਾਂ ਬੱਚਿਆਂ ਦੇ ਨਾਲ, ਪਰ 18 ਮਹੀਨੇ ਕਿਸੇ ਵੀ ਕਾਰਨ ਅਸੀਂ ਇਹ ਸੋਚ ਲੈ ਕੇ ਖਾਲਸਾ ਗੁਰਮਤ ਸੈਂਟਰਲ ਦੀ ਸਥਾਪਨਾ ਕੀਤੀ ਐਜ਼ ਅ ਇੰਡੀਪੈਂਡੈਂਟ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ. ਤੇ ਉਹ ਜਿਹੜੀ ਸੋਚ ਲੈ ਕੇ ਤੁਰੇ ਸੀਗੇ, ਇਹ ਜਿਹੜੀ ਤੁਸੀਂ ਦੇਖਦੇ ਪਏ ਹੋ ਤਸਵੀਰ ਹੈਗੀ ਹੈ, ਕਿਹੜੇ ਕਿਹੜੇ ਲੋਕੀ ਉਸ ਦਿਨ ਸਾਡੇ ਨਾਲ ਸੀਗੇ. ਸੋ ਅੱਜ ਅਸੀਂ ਜਦ ਬੈਠੇ ਹੋਏ ਹਾਂ ਤੇ ਅਸੀਂ ਜਦ ਉਸ ਦਿਨ ਤੁਰੇ ਸੀਗੇ, ਸਾਨੂੰ ਇਹ ਸੀਗਾ ਕਿ ਕੀ ਪਤਾ 40 ਬੱਚੇ ਵੀ ਨਾ ਆਣ, ਤੇ ਅੱਜ ਵਾਹਿਗੁਰੂ ਦੀ ਕਿਰਪਾ ਦੇ ਨਾਲ 250 ਬੱਚਾ ਇੱਥੇ ਹਰ ਸੰਡੇ ਆ ਕੇ ਨਾਲ ਜੁੜਦਾ ਪਿਆ, ਸੰਗਤ ਬਣਦੀ ਪਈ ਹੈ. ਸੋ ਵੀ ਆਰ ਰੀਅਲੀ ਅਮੇਜ਼ਡ by what has happened in the last 18 months. So ਜੇ 18 ਮਹੀਨਿਆਂ ਦੇ ਵਿੱਚ ਇਹ ਅਸੀਂ ਰਿਜ਼ਲਟ ਕੱਢ ਸਕਦੇ ਹਾਂ with the limited resources, ਜਰਾ ਸੋਚੋ ਅਸੀਂ ਕੀ ਰਿਜ਼ਲਟ ਕੱਢ ਸਕਦੇ ਹਾਂ ਜਦ ਅਸੀਂ ਸਾਰੇ ਰਲ ਕੇ ਇਹਨਾਂ ਬੱਚਿਆਂ ਦੇ ਨਾਲ ਹਰ ਰਾਤ ਦਿਨ ਇਹਨਾਂ ਨਾਲ ਮਿਹਨਤ ਮੁਸ਼ੱਕਤ ਕਰਕੇ ਅਸੀਂ ਆਪਣੀ ਕੌਮ ਨੂੰ ਕਿੱਥੇ ਲੈ ਕੇ ਜਾ ਸਕਦੇ ਹਾਂ. ਉੱਥੇ ਜਿਹੜਾ ਅਸੀਂ ਬੂਟਾ ਲਾਇਆ ਸੀਗਾ ਸਪ੍ਰਿੰਗ ਬਰੁਕ ਐਲੀਮੈਂਟਰੀ ਵਿੱਚ, ਜਿਹੜਾ ਅਸੀਂ ਸ਼ੁਰੂਆਤ ਕੀਤੀ ਸੀਗੀ, ਉਹ ਦੇਖ ਕੇ ਸਾਨੂੰ ਹੈਰਾਨੀ ਹੋਈ ਜਿਸ ਤਰੀਕੇ ਦੇ ਨਾਲ ਬੱਚਿਆਂ ਨੇ ਰਿਸਪੌਂਡ ਕੀਤਾ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਓਨਰਸ਼ਿਪ ਲਿੱਤੀ ਸੀਗੀ. ਇੱਥੇ ਬੱਚਿਆਂ ਨੇ ਭਾਈ ਗੁਰਬਖਸ਼ ਸਿੰਘ ਨੂੰ ਤੇ ਫਿਰ ਉਸ ਤੋਂ ਬਾਅਦ ਬਾਪੂ ਸੂਰਤ ਸਿੰਘ ਦੀ ਜਿਹੜੀ ਸੋਚ ਤੇ ਪਹਿਰਾ ਦਿੱਤਾ, ਤੇ ਗਵਰਨਰ ਤੇ ਦੂਜੇ ਜਿਹੜੇ ਰੈਪਰੈਜ਼ੈਂਟੇਟਿਵਸ ਨੇ ਉਹਨਾਂ ਦੇ ਨਾਲ ਕੈਂਪੇਨ ਕੀਤੀ ਕਿ ਉਹਨਾਂ ਸਾਰਿਆਂ ਨੂੰ ਐਜੂਕੇਟ ਕਰ ਸਕੀਏ ਕਿ ਕਿਹੜੇ ਮਨੁੱਖੀ ਹੱਕਾਂ ਲਈ ਇਹ ਪੰਜਾਬ ਦੇ ਵਿੱਚ ਸੋਚ ਚਲੀ ਹੋਈ ਹੈ. ਸੋ ਇਹ ਜਿਹੜੀ ਸੀਗੀ ਆਰਗੈਨਿਕਲੀ ਹੋਈ, ਬੱਚਿਆਂ ਨੇ ਆਪ ਉਹ ਸੋਚ ਲੈ ਕੇ ਮਟੀਰੀਅਲ ਪ੍ਰਿਪੇਅਰ ਕੀਤਾ, ਲੈਟਰਸ ਲਿਖੀਆਂ, ਤੇ ਸਾਨੂੰ ਬੜੀ ਫਖਰ ਮਹਿਸੂਸ ਹੋਇਆ ਕਿ ਕਿਸ ਤਰੀਕੇ ਨਾਲ ਬੱਚੇ ਕਨੈਕਟ ਕਰ ਰਹੇ ਆ. ਅਸੀਂ ਕਦੀ ਸੋਚਦੇ ਹਾਂ ਕਿ ਸਾਡੇ ਬੱਚੇ ਪੰਜਾਬ ਦੇ ਨਾਲ ਨਹੀਂ ਕਨੈਕਟ ਕਰਦੇ, ਪਰ ਜਦ ਅਸੀਂ ਉਹ এনवायरमेंट ਕ੍ਰੀਏਟ ਕਰੀਏ ਜਿੱਥੇ ਉਹਨਾਂ ਦੀ ਸੋਚ ਉਸ ਵਿੱਚ ਢਲ ਜਾਏ, ਤੇ ਅਸੀਂ ਰਿਅਲਾਈਜ਼ ਕਰਦੇ ਹਾਂ ਉਹ ਸਾਡੇ ਤੋਂ ਕਿੰਨੇ ਗੁਣਾ ਅੱਗੇ ਨੇ ਇਨ ਟਰਮਸ ਆਫ ਇੰਪਲੀਮੈਂਟਿੰਗ ਥਿੰਗਸ ਜਿਹੜੀਆਂ ਚੇਂਜ ਫੈਸਿਲਿਟੇਟ ਕਰ ਸਕਦੀਆਂ. ਜਿਹੜੇ 3 ਪ੍ਰੋਗਰਾਮ ਤੇ ਅਸੀਂ ਉਸ ਜਗ੍ਹਾ ਤੇ ਮੁਕੰਮਲ ਸੀਗੇ,
ਉਹ ਸੀਗੇ ਸਾਡਾ ਗੁਰਮਤ ਦਾ ਕਰਿਕੂਲਮ, ਗੁਰਮੁਖੀ ਦਾ ਕਰਿਕੂਲਮ ਤੇ ਕੀਰਤਨ ਦਾ ਕਰਿਕੂਲਮ। ਇਹ ਤਿੰਨ ਪੜਾਅ ਸੀਗੇ ਜਿਨ੍ਹਾਂ ਨੂੰ ਲੈ ਕੇ ਅਸੀਂ ਤੁਰੇ ਸੀਗੇ। ਪਰ ਅਸੀਂ ਜਲਦੀ ਰਿਅਲਾਈਜ਼ ਕੀਤਾ ਕਿ ਉਹ ਜਿਹੜੀ ਸਪੇਸ ਸੀਗੀ ਉਹ ਸਾਡੇ ਲਈ ਬੜੀ ਲਿਮਿਟਡ ਹੋ ਗਈ, ਕਿ ਜਿਸ ਤਰੀਕੇ ਦੇ ਨਾਲ ਉਹ ਪੌਦਾ ਵੱਧ ਰਿਹਾ ਸੀਗਾ, ਸਪ੍ਰਿੰਗਬਰੁਕ ਐਲੀਮੈਂਟਰੀ ਸਾਡੀ ਸੋਚ ਦੇ ਲਈ ਛੋਟਾ ਪੈ ਰਿਹਾ ਸੀਗਾ। ਸੋ ਉਹ ਦੇਖ ਕੇ ਅਸੀਂ ਫਿਰ ਇੱਕ ਹੋਰ ਚੀਜ਼ ਦਾ ਨਿਰਮਾਣ ਕੀਤਾ, ਤੇ ਉਸ ਦੇ ਲਈ ਮੈਂ ਇਹ ਦੱਸਣਾ ਚਾਹਨਾ, ਜਿਹੜੇ ਖੱਬੇ ਹੱਥ ਉੱਤੇ ਦੇਖ ਰਹੇ ਹੋ, ਇਹ ਫੋਟੋਗ੍ਰਾਫ ਸੀਗੀ ਜਦ ਇਹ ਜਿਹੜੀ ਸਪੇਸ ਅੱਜ ਤੁਸੀਂ ਦੇਖ ਰਹੇ ਹੋ ਉਹ ਖਾਲੀ ਹੁੰਦਾ ਸੀਗਾ। ਇੱਥੇ ਫਾਰਮੇਸੀ ਹੁੰਦੀ ਸੀਗੀ, ਤੇ ਇੱਥੇ ਪੇਰੈਂਟਸ ਤੇ ਵੋਲੰਟੀਅਰਸ ਨੇ ਇਹ ਦੇਖ ਕੇ ਸਪੇਸ ਨੂੰ ਸਿਰਫ ਰੈਂਟ ਹੀ ਨਹੀਂ ਕੀਤਾ, ਉਹਨੂੰ ਇੱਕ ਇਦਾਂ ਦੇ ਸੈਂਟਰ ਵਿੱਚ ਕਨਵਰਟ ਕੀਤਾ ਜਿੱਥੇ ਲੱਗਦਾ ਸੀਗਾ ਕਿ ਹਾਂ ਇਹ ਸੈਂਟਰ ਐਪਰੋਪ੍ਰੀਏਟ ਹੈਗਾ ਸਾਡੇ ਬੱਚਿਆਂ ਦੇ ਨਾਲ ਇੰਗੇਜ ਕਰਨ ਲਈ, এনवायरमेंट ਠੀਕ ਹੈਗਾ, ਇੱਥੇ ਕਲਾਸਰੂਮਸ ਬਣਾਏ। ਉਹ ਸਾਰਾ ਕੁਝ ਇਹਨਾਂ ਵੋਲੰਟੀਅਰਸ ਨੇ ਰਾਤ ਦਿਨ ਮਿਹਨਤ ਕਰਕੇ ਦੇਖਿਆ। ਜਿਹੜੇ ਸਾਡੇ ਯੂਥ ਸੀਗੇ ਉਹ ਵੀ ਪਿੱਛੋਂ ਸਾਡੇ ਬਿਨਾਂ ਦੱਸੇ ਇਹਨੇ ਬੱਚੇ ਨੇ ਆਪ ਹੀ ਸਾਈਨ ਬਣਾਇਆ ਤੇ ਆ ਕੇ ਬਾਹਰ ਉੱਥੇ ਗਲਾਸ ਤੇ ਲਗਾਇਆ। ਸੋ ਅਸੀਂ ਜਦ ਆ ਕੇ ਦੇਖਿਆ ਸਾਨੂੰ ਇਹ ਸੀਗਾ ਕਿ ਸਾਈਨ ਕਿੰਨੇ ਲਗਾਇਆ। ਸੋ ਅਸੀਂ ਸਾਰੇ ਇੱਕ ਦੂਜੇ ਨੂੰ ਪੁੱਛਦੇ ਸੀ ਕਿ ਤੂੰ ਲਾਇਆ, ਤੁਸੀਂ ਲਾਇਆ, ਪਰ ਸਾਨੂੰ ਕਿਸੇ ਨੂੰ ਪਤਾ ਨਹੀਂ ਸੀਗਾ। ਬਾਅਦ ਵਿੱਚ ਪਤਾ ਲੱਗਿਆ ਜਦ ਅਸੀਂ ਫੋਟੋ ਫੇਸਬੁੱਕ ਤੇ ਦੇਖੀ ਕਿ ਗੁਰਸ਼ਾਨ ਸਿੰਘ ਦਾ ਕੰਮ ਸੀਗਾ। ਸੋ ਇੱਕ ਗੁਰਸ਼ਾਨ ਸਿੰਘ ਲਈ ਲੈਟਸ ਐਕਚੁਅਲੀ ਡੂ ਅ ਬਿਗ ਜੈਕਾਰਾ। So why is it that we are kind of acknowledging what Gurshan is doing? Because any hega ki he has done something special, but ਉਹਨੇ ਉਸ ਸੋਚ ਤੇ ਪਹਿਰਾ ਦਿੱਤਾ ਹੈ ਕਿ ਜਿਹੜੇ ਅਸੀਂ ਮੁਕਾਮ ਤੇ ਪਹੁੰਚਣਾ ਸੀਗਾ, ਉਹਨੇ ਇਸ ਸੈਂਟਰ ਦੀ ਓਨਰਸ਼ਿਪ ਲਈ ਉਹ ਕਹਿੰਦਾ ਸੀ ਬੱਚਾ ਕਿ ਹਾਂ ਇਹ ਮੇਰਾ ਸੈਂਟਰ ਹੈ, ਮੈਂ ਚਾਹਨਾ ਇਹਦੀ ਪਹਿਚਾਨ ਬਣੇ। ਉਹ ਸਾਡੇ ਲਈ ਵੱਡਿਆਂ ਲਈ ਬੜਾ ਮੀਨਿੰਗਫੁਲ ਸੀਗਾ। ਸਾਨੂੰ ਲੱਗਿਆ ਕਿ ਹਾਂ ਸਾਡੇ ਬੱਚਿਆਂ ਵਿੱਚ ਵੀ ਉਹ ਸੋਚ ਹੈ, ਉਹਨਾਂ ਨੂੰ ਵੀ ਲੱਗਦਾ ਹੈ ਕਿ ਇਹ ਸਪੇਸ ਉਹਨਾਂ ਦੀ ਹੈ। ਸੋ ਇਦਾਂ ਦੇ ਜਿਹੜੇ ਹੈਗੇ ਨੇ ਅੱਗੇ ਅਸੀਂ ਲੈ ਕੇ ਸੋਚਿਆ ਕਿ ਅੱਛਾ ਉਸ ਸਪੇਸ ਨੂੰ ਕਿਸ ਤਰੀਕੇ ਨਾਲ ਯੂਟਿਲਾਈਜ਼ ਕਰਨਾ ਹੈ। ਸੋ ਅਸੀਂ ਫੈਬਰੂਰੀ ਦੇ ਵਿੱਚ ਇੱਥੇ ਮੂਵ ਕੀਤੇ ਹਾਂ, ਫੈਬਰੂਰੀ ਆਫ 2015। ਸੋ ਅਗਰ ਸੋਚੀਏ ਸਾਨੂੰ ਹਾਲੇ ਇੱਥੇ ਸਾਲ ਵੀ ਨਹੀਂ ਹੋਇਆ, ਰਾਈਟ, ਪਰ ਹੁਣ ਕੀ ਲੱਗਦਾ ਹੈ ਇਹ ਜਗ੍ਹਾ ਸਾਨੂੰ ਛੋਟੀ ਪੈ ਗਈ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਬੱਚੇ ਹਰ ਹਫਤੇ ਆ ਰਹੇ ਨੇ, ਸਾਨੂੰ ਲੱਗਦਾ ਹੈ ਕਿ ਅਸੀਂ ਕਿਸੇ ਬੱਚੇ ਨੂੰ ਨਾ ਕਹੀਏ, ਕਿਸੇ ਬੱਚੇ ਨੂੰ ਇਹ ਨਾ ਕਹਿਣਾ ਪਏ ਕਿ ਜੀ ਸਾਡੇ ਕੋਲ ਜਗ੍ਹਾ ਨਹੀਂ ਹੈ, ਤੁਸੀਂ ਬਾਅਦ ਵਿੱਚ ਆਣਾ, ਕਿਉਂਕਿ ਮਾਯੂਸੀ ਹੁੰਦੀ ਹੈ ਉਹਦੇ ਨਾਲ। ਲੱਗਦਾ ਹੈ ਕਿ ਅਗਰ ਜੇ ਇਹ ਵੀ ਅਸੀਂ ਨਹੀਂ ਕਰ ਸਕਦੇ, ਆਪਣੇ ਬੱਚਿਆਂ ਵਿੱਚ ਇਨਵੈਸਟ ਨਹੀਂ ਕਰ ਸਕਦੇ, ਤੇ ਅਸੀਂ ਕਦ ਲਈ ਕਮਾਉਂਦੇ ਹਾਂ। ਸੋ ਉਹ ਸੋਚ ਕੇ ਅਸੀਂ ਇੱਕ ਆਫ ਸਾਈਟ ਕਰਦੇ ਹਾਂ ਹਰ ਸਾਲ। ਸੋ ਉੱਥੇ ਅਸੀਂ ਬੈਠ ਕੇ ਵਿਚਾਰਿਆ ਕਿਹੜੀ ਚੀਜ਼ਾਂ ਹੈਗੀਆਂ ਜਿਨ੍ਹਾਂ ਤੇ ਅਸੀਂ ਫੋਕਸ ਕਰਨਾ ਚਾਹੁੰਦੇ ਹਾਂ, ਕਿਉਂਕਿ ਕੰਮ ਤੇ ਬੜੇ ਨੇ। ਅਗਰ ਅਸੀਂ ਕਹੀਏ ਤੇ ਅਸੀਂ ਸਾਰਾ ਕੁਝ ਕਰ ਲਈਏ ਤੇ ਉਹ ਹੋਣਾ ਨਹੀਂ। ਅਸੀਂ ਚਾਹੁੰਦੇ ਸੀ ਆਪਣਾ ਫੋਕਸ ਕਰੀਏ ਕਿਹੜੀ ਚੀਜ਼ਾਂ ਹੈਗੀਆਂ ਜਿਹੜੀਆਂ ਲਾਸਟਿੰਗ ਇੰਪੈਕਟ ਕਰ ਸਕਦੀਆਂ। ਸੋ ਅਸੀਂ ਤਿੰਨ ਚੀਜ਼ਾਂ ਚੁਣੀਆਂ ਉਹਦੇ ਵਿੱਚ। ਇੱਕ ਸੀਗੀ ਐਜੂਕੇਸ਼ਨ, ਕਿਉਂਕਿ ਅਸੀਂ ਰੀਅਲੀ ਬਿਲੀਵ ਕਰਦੇ ਹਾਂ ਕਿ ਐਜੂਕੇਸ਼ਨ ਦੇ ਥਰੂ ਅਸੀਂ ਲਾਸਟਿੰਗ ਮੀਨਿੰਗਫੁਲ ਚੇਂਜ ਕਰ ਸਕਦੇ ਹਾਂ। ਐਂਡ ਐਜੂਕੇਸ਼ਨ ਸਿਰਫ ਬੱਚਿਆਂ ਦੀ ਨਹੀਂ, ਐਜੂਕੇਸ਼ਨ ਸਾਡੇ ਵੱਡਿਆਂ ਦੀ ਵੀ। every aspect, or education doesn't only mean bookish knowledge, ਕਿ ਇਹ ਨਹੀਂ ਕਿ ਕਿਤਾਬਾਂ ਵਿੱਚ ਜਿਹੜਾ ਹੈਗਾ ਉਹੀ ਕਰਨਾ। There are different aspects of education, financial education, making sure that we are well rounded, ਅਸੀਂ involve ਹੋ ਰਹੇ ਹਾਂ। The second one was empowerment. ਇੱਕ ਕਮਿਊਨਿਟੀ ਨੂੰ ਅੱਗੇ ਵਧਣ ਲਈ ਇਹ ਬਹੁਤ ਜ਼ਰੂਰੀ ਹੈਗਾ ਕਿ ਉਹ empowered ਹੋਏ। ਅਗਰ ਅਸੀਂ ਆਪਣੇ ਗੁਰੂ ਸਾਹਿਬਾਂ ਨੂੰ ਦੇਖੀਏ, ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਐਗਜ਼ਾਮਪਲ ਦੇ ਨਾਲ ਸਾਨੂੰ ਸਿਖਾਇਆ ਕਿ ਜੀਵਨ ਕਿਸ ਤਰੀਕੇ ਨਾਲ ਜੀਣਾ ਹੈ। ਅਸੀਂ ਦੇਖੀਏ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਖਾਲਸਾ ਕੌਮ ਦਾ ਨਿਰਮਾਣ ਕੀਤਾ। ਉਹਨਾਂ ਨੇ ਗਿੱਦੜਾਂ ਨੂੰ ਸ਼ੇਰ ਬਣਾਇਆ। ਕਦ ਲਈ ਬਣਾਇਆ? ਉਸ ਕਰਕੇ ਨਹੀਂ ਬਣਾਇਆ ਕਿ ਅਸੀਂ ਛੁਪ ਕੇ ਪਿੱਛੇ ਹਟੇ ਰਹੀਏ। ਅੱਜ ਅਸੀਂ ਅਗਰ ਆਪਣੀ ਇੱਥੇ ਹੋਂਦ ਦੇਖੀਏ ਇਸ ਕੰਟਰੀ ਦੇ ਵਿੱਚ, ਤੇ ਉਹ ਬਿਲਕੁਲ ਜ਼ੀਰੋ ਦੇ ਕਰੀਬ ਹੈਗੀ ਹੈ। ਸਾਡੀ ਕੋਈ ਇੰਸਟੀਟਿਊਸ਼ਨਸ ਨਹੀਂ ਹੈਗੀਆਂ ਆਊਟਸਾਈਡ ਆਫ ਦਾ ਗੁਰਦੁਆਰਾਸ। ਕੋਈ ਮੈਡੀਕਲ ਹਸਪੀਟਲ ਨਹੀਂ ਹੈਗਾ, ਕੋਈ ਚਿਲਡਰਨਸ ਐਜੂਕੇਸ਼ਨ ਇੰਸਟੀਟਿਊਸ਼ਨ ਨਹੀਂ ਹੈਗਾ, ਕੋਈ ਹੈਲਥ ਸੈਂਟਰ ਨਹੀਂ ਹੈਗਾ, ਕੋਈ ਯੂਥ ਸੈਂਟਰ ਨਹੀਂ ਹੈਗਾ। We have nothing.
ਸੋ ਅਸੀਂ ਕਹਿੰਦੇ ਹਾਂ ਕਿ ਅਸੀਂ 100 ਸਾਲ ਹੋ ਗਏ ਨੇ ਇਸ ਕੰਟਰੀ ਦੇ ਵਿੱਚ, ਪਰ ਅਗਰ ਅਸੀਂ ਆਪਣਾ ਪਿਛੋਕੜ ਦੇਖੀਏ, that's not how our ancestors behaved. ਅਸੀਂ ਫੋਕਸ ਕੀਤਾ ਹੋਇਆ ਇੱਕ ਚੀਜ਼ ਤੇ, ਕੱਲੀ ਚੀਜ਼, ਉਹ ਕਿਸ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਸੁਧਾਰ ਸਕੇ, ਪਰ ਅਸੀਂ ਸੋਚ ਨਹੀਂ ਰਹੇ ਕਿ ਉਹ ਤਦ ਤੱਕ ਨਹੀਂ ਬਦਲਣਾ ਜਦ ਤੱਕ ਅਸੀਂ ਕੌਮੀ ਸੋਚ ਲੈ ਕੇ ਇਕੱਠੇ ਹੋ ਕੇ ਸੰਗਤ ਨਹੀਂ ਕ੍ਰੀਏਟ ਕਰਾਂਗੇ ਜਿਹੜੀ ਮੀਨਿੰਗਫੁਲ ਚੇਂਜ ਲੈ ਕੇ ਆਏ। ਸੋ ਉਹ ਜਿਹੜੇ 3 ਰੁੱਖ ਅਸੀਂ ਲਏ ਸੀਗੇ ਆਫ ਐਜੂਕੇਸ਼ਨ, ਐਮਪਾਵਰਮੈਂਟ ਤੇ ਇੰਗੇਜਮੈਂਟ, ਉਹਨਾਂ ਦੇ ਅਰਾਊਂਡ ਅਸੀਂ ਕਿਹਾ ਕਿ ਉਹਨਾਂ ਨੂੰ ਕੰਕਰੀਟ ਕਰਨ ਲਈ ਕਿਹੜੀਆਂ ਚੀਜ਼ਾਂ ਤੇ ਫੋਕਸ ਕਰਾਂਗੇ। ਸੋ ਪਹਿਲੀ ਚੀਜ਼ ਸੀਗੀ ਲੀਡਰਸ਼ਿਪ ਸਕਿੱਲਸ, ਐਂਡ ਦਿਸ ਇਜ਼ ਐਕਸਟ੍ਰੀਮਲੀ ਇੰਪੋਰਟੈਂਟ ਟੂ ਅਸ। ਜਦ ਅਸੀਂ ਸੋਚੀਏ ਹੁਣ ਪਿਛਲੇ 6 ਮਹੀਨੇ ਨੂੰ ਰਿਪਰੈਜ਼ੈਂਟ ਕਰ ਰਹੇ ਸੀਗੇ ਕੈਂਟ ਦੇ ਵਿੱਚ, ਐਨੀਵਨ, ਐਨੀ ਕਿਡ? Sardar Hira Singh ji. Why is it important? Because we want more people to be able to represent us. You have to sit on a table, the table where the decisions are made in order to facilitate change. ਤੁਸੀਂ ਇਹ ਨਾ ਸੋਚੋ ਕਿਸੇ ਨੇ ਤੁਹਾਡੇ ਤੇ ਕੁਝ ਅਹਿਸਾਨ ਕਰਨਾ ਹੈ, ਜਦ ਤੱਕ ਅਸੀਂ ਉਸ ਟੇਬਲ ਤੇ ਬੈਠ ਕੇ ਉਹ ਡਿਸੀਜਨ ਨਹੀਂ ਲਾਂਗੇ, ਚੇਂਜ ਨਹੀਂ ਹੋਏਗਾ। So this is about creating leaders for tomorrow, not just for today, but leaders for tomorrow, ਜਿਹੜੇ ਉਹ meaningful change ਲਿਆ ਸਕਣ। ਦੂਜਾ ਹੈਗਾ ਕਿ ਜਦ ਤੱਕ ਇਹ ਸਾਰੀਆਂ ਚੀਜ਼ਾਂ ਵਿਅਰਥ ਨੇ, ਜਦ ਤੱਕ ਅਸੀਂ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਤੇ ਗੁਰ ਇਤਿਹਾਸ ਦੇ ਨਾਲ ਨਹੀਂ ਜੋੜਦੇ। So it is extremely important as a part of what we want to do. We just don't want to focus on education. ਮੈਨੂੰ ਪਿੱਛੇ ਦੱਸ ਦਿੱਤਾ ਗਿਆ, ਮੇਰਾ ਟਾਈਮ ਆਊਟ ਹੋ ਗਿਆ, so I'm going to run through this. ਹਾਇਰ ਐਜੂਕੇਸ਼ਨ ਬਾਰੇ ਮੈਂ ਪਹਿਲਾਂ ਹੀ ਗੱਲ ਕੀਤੀ ਸੀਗੀ, ਤੇ ਸਰਬੱਤ ਦਾ ਭਲਾ ਸਿਰਫ ਲੰਗਰ ਤੱਕ ਸੀਮਿਤ ਨਾ ਰਹਿ ਜਾਏ, ਰਾਈਟ? ਦੈਟਸ ਵੇਅਰ ਵੀ ਆਰ ਐਟ ਟੁਡੇ। ਜੇ ਅਸੀਂ ਵਾਕਈ ਬਿਲੀਵ ਕਰਦੇ ਹਾਂ ਸਰਬੱਤ ਦਾ ਭਲਾ, ਤੇ ਸਾਨੂੰ ਬਾਹਰ ਜਾ ਕੇ ਬਾਹਰਲੇ ਲੋਕਾਂ ਨਾਲ ਇੰਗੇਜ ਕਰਨਾ ਪਏਗਾ, ਤੇ ਇੰਸਟੀਟਿਊਸ਼ਨਸ ਬਣਾਉਣੀਆਂ ਪੈਣੀਆਂ ਜਿੱਥੇ ਬਾਕੀਆਂ ਨੂੰ ਵੀ ਹੈਲਪ ਕਰ ਸਕੀਏ। ਸਾਡੇ ਕੋਲ ਖਾਲਸਾ ਏਡ ਹੈਗੀ ਹੈ, ਸਿੱਖ ਕੋਲੀਸ਼ਨ, ਯੂਨਾਈਟਿਡ ਸਿੱਖਸ, ਸੈਲਡੈਫ, ਇਹ ਇੰਸਟੀਟਿਊਸ਼ਨਸ ਕਰਨਾ ਸ਼ੁਰੂ ਕਰ ਰਹੀਆਂ ਉਹ ਕੰਮ, ਪਰ ਜਿੰਨਾ ਕੰਮ ਅਸੀਂ ਲੋਕਲ ਲੈਵਲ ਤੇ ਕਰ ਸਕਦੇ ਹਾਂ ਉਹ ਸਾਨੂੰ ਬਹੁਤ ਜ਼ਰੂਰੀ ਹੈ ਉਹਦੇ ਤੇ ਅਟੈਂਡ ਕਰਨ ਦਾ। ਤੇ ਲਾਸਟ ਪੁਆਇੰਟ ਹੈਗਾ ਕਿ ਅਸੀਂ ਇੱਕ ਹੋਲ ਆਪਣਾ ਸੈਕਸ਼ਨ ਜਿਹੜਾ ਹੈਗਾ ਆਪਣੀ ਕਮਿਊਨਿਟੀ ਦਾ, ਉਹ ਹੈਗੇ ਸਾਡੇ ਬਜ਼ੁਰਗ। ਅਸੀਂ ਕੋਈ ਇੰਸਟੀਟਿਊਸ਼ਨਸ ਨਹੀਂ ਬਣਾ ਰਹੇ ਜਿੱਥੇ ਸਾਡੇ ਬਜ਼ੁਰਗਾਂ ਦੀ ਨੀਡਸ ਨੂੰ ਐਡਰੈਸ ਹੋਏ। ਉਹਨਾਂ ਲਈ ਜਗ੍ਹਾ ਬਣਾਉਣ ਦੀ ਲੋੜ ਹੈ, ਉਹਨਾਂ ਲਈ ਉਹਨਾਂ ਦੀ ਜਗ੍ਹਾ ਬਣਾਉਣ ਦੀ ਜਿੱਥੇ ਉਹਨਾਂ ਦੇ ਹੈਲਥ ਵੈਲਨੈਸ ਤੇ ਅਸੀਂ ਇਨਫਲੂਐਂਸ ਕਰ ਸਕੀਏ, ਉਹਨਾਂ ਨੂੰ ਹੈਲਪ ਕਰ ਸਕੀਏ ਤੇ ਉਹਨਾਂ ਕੋਲੋਂ ਸਿੱਖੀਏ, ਕਿਉਂਕਿ ਉਹਨਾਂ ਕੋਲ ਜਿਹੜਾ ਸਰਮਾਇਆ ਹੈ ਉਹ ਬਿਲਕੁਲ ਵਿਅਰਥ ਜਾ ਰਿਹਾ। So we want to make sure that is a very critical component of any institution that we create from now onwards. ਹੁਣ ਮੈਂ ਰਿਕੁਐਸਟ ਕਰਾਂਗਾ ਅਮਰਜੀਤ ਭੈਣ ਜੀ ਨੂੰ ਆ ਕੇ ਉਹ ਤੁਹਾਡੇ ਨਾਲ ਅੱਗੇ ਕਿਸ ਤਰੀਕੇ ਦੇ ਨਾਲ ਇਹ ਸੋਚ ਲੈ ਕੇ ਅਸੀਂ ਪਿਛਲੇ 18 ਮਹੀਨੇ ਵਿੱਚ ਉਸ ਨੂੰ ਕੰਕਰੀਟ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। So, Jasmeet Veer ji asked me to speak. So, I really a little emotional today, but for me being here, I imagine myself during the Guru's period. When I look at the children, and I know when the picture was put up, jada pehla school at jade elementary school de vich photo khichi gayi si na, and chote bacche, they were so excited. Hey, look, there's so and so, there's me, and they connect with that. So jade ਆਪਾਂ ਵੱਡੇ ਹੈਗੇ ਆ, it's really important pe ਆਪਾਂ ਉਹਨਾਂ ਨੂੰ support ਦਈਏ। Our gurus, Guru Nanak, they traveled. उन्होंने उदासियां, पैदल हजारा मील 30 साल, he was not afraid to enter new places, right? New territories, build new institutions. अपने 300 साल अपने गुरुआं ने, they went into new places. All of our gurus traveled. I think ਜਿਹੜੀ ਆਪਣੀ spirit ਹੈਗੀ ਆ,
ਜਿਹੜੀ ਸਿੱਖੀ ਦੇ ਬੂਟੇ ਦੀ ਗੱਲ ਕਰ ਰਹੇ ਹਾਂ ਜੋ ਸਾਡੇ ਗੁਰੂਆਂ ਨੇ ਉਹਦੇ ਵਿੱਚ ਪਾਇਆ ਜੋ ਪਾਣੀ ਪਾਇਆ that foundation that was built each of us is that plant and the guru wants us to travel not just physically but up here ਜਿਹੜੀ ਗੱਲ ਹੋਈ ਸੀਗੀ engagement empowerment the gurus empowered ਉਹਨਾਂ ਨੇ ਆਪਣੀ community ਨੂੰ empower ਕੀਤਾ ਸੀਗਾ ਤੇ ਜਿਹੜੀ ਸਿੱਖ ਕੌਮ ਉਸ ਟਾਈਮ ਸੀਗੀ do you think the Sikhs lived by themselves in their own space? We don't hear ever stories that the Sikhs just lived by themselves. The only stories we hear are that they were engaged with the world around them. You found Sikh, ਜਿਹੜੇ ਆਪਣੇ Sikh ਉਸ time ਸੀਗੇ, they were involved in everything, all current events in that area, any history ਜਿਹੜੀ ਉੱਥੇ ਸੀਗੀ, we were involved. ਉਹਨਾਂ ਨੇ institutions build ਕੀਤੇ but the institutions evolved. Our gurus built cities. Our gurus empowered communities to build businesses. Our gurus empowered children, women, the elderly. Our gurus were children. Our gurus were elderly. Our gurus were fathers, their parents, right? But you know what? Even the mothers, when Guru Gobind Singh was young, the mother, she was there. So I just want everybody, I think, like I was sitting there, that's the place I see myself, is that we have to imagine that time. We should not be afraid. And I'm going to go through some of the empowerment, the engagement activities that we did in the last year. But imagine yourself beyond that. Why it's so important that we apni community nu develop kariye. I'm actually, do I have control of that? Yeah. Okay. So when we look at that first picture, ਆਪਣੇ gurus ne us time they created architects jehda science siga of the time they did that as well apne kids here they attended a robotics camp for the first time. We have been in this country for 100 years and for the first time in this city we held a robotics camp. We are proud of that. 100 ਸਾਲ ਬਾਅਦ ਅਸੀਂ ਇੱਕ robotics camp ਆਪਣਾ Seattle ਦੇ ਵਿੱਚ ਬੱਚਿਆਂ ਦੇ ਲਈ ਆਪਾਂ we had how many kids participate? 40 kids participate. We should have robotics camps all over the country. But we here in Seattle, we can create a model for the rest of the US, for other countries, for other Sikh communities. Now, if we go to the next slide, Chardi Kala camp. What happened that was different in this camp? Every year, one of these activities is held, we push boundaries, ਆਪਾਂ ਜਿਹੜੇ limits ਹੈਗੇ ਆ ਉਹਨਾਂ ਨੂੰ ਅਸੀਂ stretch ਕਰਦੇ ਆ. This year ਸਾਡੇ ਬੱਚਿਆਂ ਨੇ ਵੱਡੇ ਬੱਚਿਆਂ ਨੇ ਸਾਰੀ camp they ran the camp. ਜਿਹੜੀ oldest ਆਪਣਾ youth ਹੈਗੇ ਆ I was not even involved in camp. I had no clue what was going on. The kids took ownership of camp. Now, if you look at the next slide, how many of you remember what that was? Harkirat. Gultar's mime. Our children, I don't think for the first time, they had never gone to a play. Many of you, was that your first time at a play? How about the adults? Was that ਤੁਹਾਡੀ ਪਹਿਲੀ ਵਾਰੀ ਤੁਸੀਂ ਕਿਸੇ drama ਨਾਟਕ ਤੇ ਗਏ ਸੀਗੇ? City of Seattle ਦੇ ਵਿੱਚ but ਜਿਹੜਾ ਉਹ play ਵੀ ਸੀਗਾ who was it about? It was about us. It was about 1984 and the play was to engage with the community outside. ਕਿਸੇ ਨੇ ਕਦੀ ਸੋਚਿਆ ਸੀ that we would be holding these kinds of events? Now the next event. These are
Our gurus engaged with other communities. Guru Nanak traveled and met people of other faith, right? Apne ਇੱਥੇ communities ਦੇ ਵਿੱਚ Faith Action Network, Wisconsin ਦੇ time ਤੇ ਜਦ shooting ਹੋਈ ਸੀਗੀ, Faith Action Network ਨੇ ਸਾਡੇ ਨਾਲ ਕਿੰਨਾ ਕੰਮ ਕੀਤਾ. There was a, we don't have a picture of that, this is a little further back, but we held a news conference at the Jewish synagogue in their media center. Asi Austin, we were so happy that a community was holding a press conference for us, for something that happened to us. But japa sochiye, all of those communities have centers, so they can hold a media conference for their community when something happens to them. Today we have no place for a media conference. That's something to think about. At this place, I definitely see that we can have other come to our place, that we don't have to go to somebody else's place. ਆਪਣੀਆਂ ਹੋਰ ਜਿਹੜਾ community ਦੀਆਂ ਲੋੜਾਂ ਹੈਗੀਆਂ. A community health fair. We had ESL classes, free legal clinics. We have a whole group of lawyers that have been attending free clinics here. And as you can see, 50 families have already been served. We have someone here once a month, harek mahine jehde aunde a, the first Sunday of every month, to help families enroll in health plans. These are things that we need to have in place at a community center as well. If we go to the next slide, for the first time, apne bachchiyan ne Sikhiyathon movies banaiyan. Was that your first time being involved in movie making, Gurleen? Yes. They had, I mean, these, it might sound funny, but our children have never done these things before. Apne ਇੱਥੇ last week you saw a group of non-Sikhs come, ਜਿਹੜੇ Sikhi ਨੂੰ study ਕਰ ਰਹੇ ਆਪਣੀ university ਦੇ ਵਿੱਚ. Members of this community have been holding classes university de vich, at other interfaith events, at the AME Center when the Black community had a shooting at their church. Many of you went actually to the AME church to participate in an event that they had held. We've had Sikhi kids, jehda diwan that was started once a month. All of these things didn't exist before. So I'm going to pass it on to Jasmeet Virji to carry on with the next vision from this point on, what we are looking forward to. Vaheguru Ji Ka Khalsa, Vaheguru Ji Ki Fateh. Thank you, Benji. So ਕਿਉਂ ਅਸੀਂ ਇਹਨਾਂ ਚੀਜ਼ਾਂ ਨੂੰ, because ਸਾਰੇ parents ਤੇ teachers ਪਹਿਲਾਂ ਵੀ ਕਹਿੰਦੇ ਹੋਣੇ ਆ, ਅਸੀਂ ਇਹ ਦੇਖਿਆ ਹੋਇਆ ਹੈ, ਇਹ ਜਾਣਦੇ ਹਾਂ. ਇੱਕ ਤੇ ਪਹਿਲੇ ਅੱਜ ਬਹੁਤ ਸਾਰੇ ਸਾਡੇ ਕੋਲ ਸੱਜਣ ਆਏ ਨੇ ਜਿਹੜੇ ਸਾਡੀ ਸੰਗਤ ਵਿੱਚ ਯੂਜੂਅਲੀ ਸ਼ਾਮਲ ਨਹੀਂ ਹੁੰਦੇ, ਤੇ ਅੱਜ ਸਾਨੂੰ ਮੌਕਾ ਮਿਲਿਆ ਸਾਰਿਆਂ ਦੇ ਨਾਲ ਸ਼ੇਅਰ ਕਰਨ ਦਾ ਕਿ ਪਿਛਲੇ 18 ਮਹੀਨੇ ਤੋਂ ਕੀ ਹੁੰਦਾ ਰਿਹਾ, ਰਾਈਟ. ਤੇ ਜਿਹੜੀ ਇਸ ਤੋਂ ਪਹਿਲੀ ਵਾਲੀ ਸਲਾਈਡ ਸੀ, ਜਦੋਂ ਵਾਈਟ ਹਾਊਸ ਇਨੀਸ਼ੀਏਟਿਵ ਸੀਗਾ, ਵਾਈਟ ਹਾਊਸ ਦੇ ਸਟਾਫ ਜਿਹੜੇ ਨੇ ਉਹ ਇੱਥੇ ਆ ਕੇ ਸਾਡੇ ਨਾਲ ਇੰਗੇਜ ਕੀਤਾ, ਕਿਉਂਕਿ ਐਂਟੀ ਬੁਲਿੰਗ ਸਾਡੇ ਲਈ ਬੜਾ ਵੱਡਾ ਇਸ਼ੂ ਹੈ. ਬੁਲਿੰਗ ਸਾਡੇ ਬੱਚਿਆਂ ਦੇ ਨਾਲ ਜਿਹੜੀ ਸਕੂਲਾਂ ਵਿੱਚ ਹੁੰਦੀ ਹੈ, ਜਦ ਤੱਕ ਅਸੀਂ ਉਸ ਪੱਧਰ ਤੇ ਅਸੀਂ ਡੀਲ ਨਹੀਂ ਕਰਦੇ ਗਵਰਨਮੈਂਟ ਦੇ ਲੈਵਲ ਤੇ, ਤਦ ਤੱਕ ਉਹਦੇ ਵਿੱਚ ਮੀਨਿੰਗਫੁਲ ਚੇਂਜ ਨਹੀਂ ਆਣਾ. ਸੋ ਉਸ ਕਰਕੇ ਅਸੀਂ ਵਾਈਟ ਹਾਊਸ ਤੋਂ ਇੱਥੇ ਲੋਕਾਂ ਨੂੰ ਇਨਵਾਈਟ ਕੀਤਾ, ਜਿਨ੍ਹਾਂ ਨੇ ਆ ਕੇ ਪੇਰੈਂਟਸ ਦੇ ਨਾਲ, ਟੀਚਰਸ ਦੇ ਨਾਲ, ਬੱਚਿਆਂ ਦੇ ਨਾਲ ਬੈਠ ਕੇ ਗੱਲਬਾਤ ਕੀਤੀ ਕਿ ਕਿਹੜੀਆਂ ਪ੍ਰੋਬਲਮਸ ਉਹਨਾਂ ਨੂੰ ਸਕੂਲ ਵਿੱਚ ਆ ਰਹੀਆਂ, ਜਾ ਕੇ ਉਹ ਜਾ ਕੇ ਉਹਨਾਂ ਦੇ ਸੋਲੂਸ਼ਨਸ ਕੱਢ ਸਕਣ. ਪਰ ਇਹ ਜਰਨੀ ਜਿਹੜੀ ਹੈਗੀ ਹੈ, ਜਿਹੜੀ ਅਸੀਂ ਮਿੱਥੀ ਹੋਈ ਸੀਗੀ, ਇਹ ਤੇ ਹਾਲੇ ਅਸੀਂ ਪਹਿਲਾਂ ਮੈਂ ਕਹਿੰਦਾ ਕ੍ਰੋਲ ਕਰਨਾ ਵੀ ਨਹੀਂ ਸ਼ੁਰੂ ਕੀਤਾ, ਕਿਉਂਕਿ ਇਹਦੇ ਵਿੱਚ ਤੇ ਹਾਲੇ ਬਹੁਤ ਕੰਮ ਕਰਨ ਦੀ ਲੋੜ ਹੈਗੀ ਹੈ. ਇਹ ਤੇ ਬਹੁਤ ਛੋਟਾ ਅਸੀਂ ਸਟੈਪ ਲਿਆ ਹੈ ਜਿੱਥੇ ਅਸੀਂ ਜਾਣਾ ਚਾਹੁੰਦੇ ਹਾਂ. ਤੇ ਅਗਰ ਅਸੀਂ ਦੇਖੀਏ, ਉਹ ਜਿਹੜੇ ਫੁੱਲ ਹੈਗੇ ਨੇ ਉਹ ਲੱਗਣੇ ਸ਼ੁਰੂ ਹੋ ਗਏ ਨੇ. ਅਗਰ ਤੁਸੀਂ ਆਸ-ਪਾਸ ਝਾਤੀ ਮਾਰੋ, ਆਪਣੇ ਬੱਚਿਆਂ ਨੂੰ ਦੇਖੋ, ਜਿਸ ਤਰੀਕੇ ਦੇ ਨਾਲ ਅੱਜ ਬੱਚੇ ਸਾਰਾ ਦਾ ਸਾਰਾ ਦੀਵਾਨ ਲੀਡ ਕਰਦੇ ਨੇ, ਜਿਸ ਤਰੀਕੇ ਦੇ ਨਾਲ ਉਹ ਆਪਣੀ ਰਿਸਪੌਂਸਿਬਿਲਿਟੀ ਸ਼ੋ ਕਰਦੇ ਨੇ, ਅੱਜ ਸਾਰੇ ਬੱਚੇ ਜਿਹੜੇ ਵੱਡੇ ਸੀਗੇ ਉਹ ਸਾਰੇ ਪਿੱਛੇ ਇੱਥੇ ਕੋਸ਼ਿਸ਼ ਕਰ ਰਹੇ ਨੇ ਕਿਸ ਤਰੀਕੇ ਦੇ ਨਾਲ ਉਹ ਚੰਗੀ ਤਰੀਕੇ ਨਾਲ ਪ੍ਰੋਗਰਾਮ ਨੂੰ ਚਲਾ ਸਕਣ.
उन्होंने हैंड आउट भी किया होना तुहानू इंडेक्स कार्ड्स हैंड आउट किए ने वो इस करके किए ने कि अगर जे तुहाडे कोई सवाल होन जिन्होंने असी आंसर कर सकीए तो प्लीज लिख के वो दे दिओ सानू इन्ना टाइम क्या इत्थे बोलण तुहाडे सवाल असी कलैक्ट कर लीए ते फिर उन्हां विचों कुछ दे असी आंसर कोशिश करांगे कि अज ही देण दी। पर हुण क्वेश्चन ਇਹ आंदा है कि अगला की स्टैप है। सो जिस तरीके नाल मैं पहला भी कहा सीगा कि साडी जिहड़ी लोड़ां हैगियां टू रियली बी एबल टू सॉल्व देम वी नीड आवर ओन फैसिलिटी आवर ओन कैंपस। सानू लोड़ हैगी है अज उस बूटे दे विच फिर दोबारा इन्वेस्ट करन दी ਜਿਹੜਾ ਅਸੀਂ ਜਾਣਦੇ ਹਾਂ ਕਿ ਤਗੜਾ ਹੋ ਰਿਹਾ ਉਹ ਤਦ ਹੀ ਹੋਏਗਾ ਜਦ ਅਸੀਂ ਉਹਦਾਂ ਦੀ ਇੰਸਟੀਟਿਊਸ਼ਨਸ ਬਣਾਵਾਂਗੇ। ਸਾਡੇ ਪੇਰੈਂਟਸ ਅਗਰ ਮੈਂ ਦੇਖੀਏ ਤੇ ਉਹਨਾਂ ਦਾ ਫੋਕਸ ਸੀਗਾ ਇਸ ਕੰਟਰੀ ਵਿੱਚ ਆ ਕੇ ਸਾਡੇ ਪਹਿਲੇ ਗੁਰੂ ਸਾਹਿਬ ਦੇ ਘਰ ਬਣਾਣੇ, ਉਹਨਾਂ ਦਾ ਫੋਕਸ ਸੀਗਾ। ਅੱਜ ਟਾਈਮ ਆ ਗਿਆ ਹੈ ਉਸ ਤੋਂ ਅਗਲੀ ਜਨਰੇਸ਼ਨ ਦਾ ਕਿ ਅਸੀਂ ਸਟਾਰਟ ਇਨਵੈਸਟ ਕਰੀਏ ਆਪਣੇ ਬੱਚਿਆਂ ਵਿੱਚ, ਆਪਣੇ ਐਲਡਰਸ ਵਿੱਚ। ਕਿਸ ਤਰੀਕੇ ਦੇ ਨਾਲ ਅਸੀਂ ਉਹ ਸੋਚ ਲੈ ਕੇ ਚੱਲ ਸਕਦੇ ਹਾਂ कि उन्हां इंस्टीट्यूशनस विच नैक्सट लैवल ऑफ इंस्टीट्यूशनस विच इन्वेस्ट करना शुरू करिए ਜਿਹੜੀਆਂ ਸਾਡੀ ਪਨੀਰੀ ਨੂੰ ਅੱਗੇ ਲੈ ਕੇ ਜਾਣਗੀਆਂ। ਸੋ ਅਗਰ ਅਸੀਂ ਸੋਚੀਏ ਕਿਹੜੇ ਕਿਹੜੇ ਡੈਮੋਗ੍ਰਾਫਿਕਸ ਨੂੰ ਅਸੀਂ ਟੱਚ ਕਰਨਾ ਹੈ ਤੇ ਰੀਅਲੀ 4 ਮੇਨ ਡੈਮੋਗ੍ਰਾਫਿਕਸ ਹੈਗੇ ਨੇ। ਸਾਡੇ ਬੱਚੇ, ਸਾਡੇ ਬਜ਼ੁਰਗ, ਐਡਲਟਸ ਤੇ ਯੂਥ। ਤੇ ਉਹਨਾਂ ਚਾਰਾਂ ਦੇ ਲਈ ਕੀ ਸੋਚ ਲੈ ਕੇ ਅਸੀਂ ਚੱਲ ਰਹੇ ਹਾਂ। पहले तो है एजुकेशन इंस्टीट्यूशन फ्रॉम ऑल एस्पेक्ट्स। सो यह जोड़ा है एक्सक्लूसिव नहीं है एक डेमोग्राफिक ਲਈ, इट्स रियली ओवरलैपिंग डिफरेंट डेमोग्राफिक्स। ਤੇ ਦੂਜਾ ਹੈਗਾ ਇਨਕਿਊਬੇਟਰ ਸੈਂਟਰ। ਅਸੀਂ ਬੜੇ ਸਾਰੇ ਯੂਥ ਵਿੱਚ ਦੇਖਿਆ ਉਹਨਾਂ ਵਿੱਚ ਉਤਸ਼ਾਹ ਹੈਗਾ, ਦੇ ਵਾਂਟ ਟੂ ਡੂ ਥਿੰਗਸ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਸ ਨੂੰ ਕਿਸ ਤਰੀਕੇ ਦੇ ਨਾਲ ਉਸ ਜਿਹੜੇ ਸੋਚ ਹੈਗੀ ਉਸ ਨੂੰ ਕੰਕਰੀਟ ਕਰਨਾ ਹੈ। ਉਹਨਾਂ ਕੋਲ ਆਈਡੀਆਜ਼ ਨੇ। ਸੋ ਅਸੀਂ ਚਾਹੁੰਦੇ ਹਾਂ ਉਹਨਾਂ ਦੇ ਆਈਡੀਆਜ਼ ਨੂੰ ਕਿਸ ਤਰੀਕੇ ਨਾਲ ਅਸੀਂ ਪੈਸੇ ਦੇ ਕੇ ਇਨਕਿਊਬੇਟ ਕਰ ਸਕੀਏ। ਸਿਰਫ ਪੈਸੇ ਨਹੀਂ, ਮਾਇਆ ਇਜ਼ ਵਨ ਥਿੰਗ। ਕਿਸ ਤਰੀਕੇ ਨਾਲ ਉਹਨਾਂ ਨੂੰ ਐਡਵਾਈਸ ਦੇ ਕੇ, ਸਪੇਸ ਦੇ ਕੇ, ਬੈਕ ਆਫਿਸ ਆਪਰੇਸ਼ਨਸ ਦੇ ਕੇ ਕਿਸ ਤਰੀਕੇ ਦੇ ਨਾਲ ਉਹਨਾਂ ਚੀਜ਼ਾਂ ਨੂੰ ਇਨਕਿਊਬੇਟ ਕਰਨਾ ਹੈ ਜਿਹੜੇ ਕੱਲ ਦੇ ਐਂਟਰਪ੍ਰੀਨਿਓਰਸ ਕ੍ਰੀਏਟ ਕਰ ਸਕਣ। ਕੋਈ ਹੈਗਾ ਇੱਥੇ ਜਿਹੜਾ ਪੇਰੈਂਟ ਬੈਠਾ ਹੋਏ ਜਿਹੜਾ ਨਹੀਂ ਸੋਚਦਾ ਕਿ ਉਹਦਾ ਬੱਚਾ ਕੱਲ ਦਾ ਬਿਲ ਗੇਟਸ ਕਿਉਂ ਨਹੀਂ ਬਣ ਸਕਦਾ, ਮਾਰਕ ਜ਼ਕਰਬਰਗ ਕਿਉਂ ਨਹੀਂ ਬਣ ਸਕਦਾ, ਉਹ ਅਗਲਾ ਕੋਈ ਗ੍ਰੇਟ ਸਾਇੰਟਿਸਟ ਕਿਉਂ ਨਹੀਂ ਬਣ ਸਕਦਾ, ਮੈਡਮ ਕਿਊਰੀ ਵਰਗਾ ਕਿਉਂ ਨਹੀਂ ਬਣ ਸਕਦਾ। ਅਗਰ ਅਸੀਂ ਦੇਖੀਏ ਤੇ ਉਹ ਕੈਪੇਬਿਲਿਟੀਜ਼ ਸਾਡੇ ਬੱਚਿਆਂ ਵਿੱਚ ਹੈਗੀ ਹੈ, ਪਰ ਅਸੀਂ ਉਹਨਾਂ ਨੂੰ ਉਤਸ਼ਾਹਿਤ ਕਰਨਾ ਤੇ ਉਹਨਾਂ ਨੂੰ ਉਹ ਜਿਹੜੇ ਔਜ਼ਾਰ ਹੈਗੇ ਨੇ, ਉਹ ਜਿਹੜੇ ਰਿਸੋਰਸਿਸ ਹੈਗੇ ਨੇ ਉਹ ਪ੍ਰੋਵਾਈਡ ਕਰਨੇ ਨੇ ਫॉर them to be successful। ਉਹ ਚੀਜ਼ਾਂ ਬਿਨਾ ਇਹ ਇਨਵੈਸਟਮੈਂਟ ਕੀਤੇ ਨਹੀਂ ਹੋਣੀਆਂ। ਅਸੀਂ ਹੋ ਸਕਦਾ ਹੈ ਕਿ ਕੱਲੇ ਜਿਹੜੇ ਜਿਨ੍ਹਾਂ ਕੋਲ ਜਾਂ ਤੇ ਬਹੁਤ ਸਰਮਾਏਦਾਰ ਹੈਗੇ ਨੇ ਜਾਂ ਜਿਨ੍ਹਾਂ ਕੋਲ ਬਹੁਤ ਐਜੂਕੇਸ਼ਨ ਹੈ ਉਹ ਆਪਣੇ ਬੱਚਿਆਂ ਨੂੰ ਕਰ ਲੈਣ, ਪਰ ਉਹਦੇ ਨਾਲ ਇੱਕ ਦੁੱਕਾ ਹੀ ਅੱਗੇ ਵਧੇਗਾ। ਅਸੀਂ ਚਾਹੁੰਦੇ ਹਾਂ ਪੂਰੀ ਸੰਗਤ ਨੂੰ, ਪੂਰੀ ਕੌਮ ਨੂੰ ਲੈ ਕੇ ਅਸੀਂ ਕਿਸ ਤਰੀਕੇ ਨਾਲ ਮੀਨਿੰਗਫੁਲ ਚੇਂਜ ਲੈ ਕੇ ਆ ਸਕੀਏ। ਸੋ ਇਹ ਸੋਚ ਲੈ ਕੇ ਅਸੀਂ 6-8 ਮਹੀਨੇ ਪਹਿਲੇ ਜਗ੍ਹਾ ਦੇਖਣੀ ਸ਼ੁਰੂ ਕੀਤੀ ਤੇ ਕਾਫੀ ਸਾਰੇ ਸਾਨੂੰ ਸੁਝਾਅ ਵੀ ਆਏ ਸੰਗਤ ਵਿੱਚੋਂ ਤੇ ਅਸੀਂ ਬਹੁਤ ਸਾਰੀਆਂ ਜਗ੍ਹਾ ਦੇਖੀਆਂ ਤੇ ਫਿਰ ਜਾ ਕੇ ਇੱਕ ਜਗ੍ਹਾ ਤੇ ਸਾਨੂੰ ਰਿਅਲਾਈਜ਼ ਹੋਇਆ ਕਿ ਉਹ ਸਾਡੇ ਲਈ ਐਪਰੋਪ੍ਰੀਏਟ ਹੈ ਤੇ ਉਹਦੇ ਬਾਰੇ ਅੱਜ ਅਸੀਂ ਜ਼ਿਆਦਾ ਗੱਲ ਕਰਾਂਗੇ। ਤੇ ਜਿਹੜੀ ਜਗ੍ਹਾ ਹੈਗੀ ਹੈ ਉਹ ਕੈਂਟ ਦੇ ਵਿੱਚ ਹੈਗੀ ਹੈ, 9.5 ਏਕੜ ਹੈਗੀ ਹੈ ਤੇ ਕਲੋਜ਼ਿੰਗ ਸਾਡੀ ਹੈ ਅਪ੍ਰੈਲ 1 ਨੂੰ ਤੇ $1 ਮਿਲੀਅਨ ਸਾਨੂੰ ਉਹਦੇ ਦੇਣੇ ਨੇ ਟੂ ਕਲੋਜ਼ ਦੈਟ ਪਲੇਸ। ਪਹਿਲੇ ਜਦ ਅਸੀਂ ਸੋਚਿਆ $1 ਮਿਲੀਅਨ ਅਸੀਂ ਕਿਹਾ ਯਾਰ $1 ਮਿਲੀਅਨ ਤੇ ਸਾਡੇ ਬੈਂਕ ਵਿੱਚ ਜਿਹੜੇ ਨੇ ਪੂਰੇ $10,000 ਸੀਗੇ ਤੇ $1 ਮਿਲੀਅਨ ਕਿੱਥੋਂ ਆਣਗੇ। ਪਰ ਫਿਰ ਰਿਅਲਾਈਜ਼ ਕੀਤਾ ਕਿ ਅੱਜ ਤੱਕ ਜੋ ਵੀ ਅਸੀਂ ਵਾਹਿਗੁਰੂ ਕੋਲੋਂ ਮੰਗਿਆ ਉਹ ਸਾਨੂੰ ਮਿਲਿਆ। ਕੁਝ ਵੀ ਇਦਾਂ ਦੀ ਚੀਜ਼ ਨਹੀਂ ਹੈ ਜਿਹੜੀ ਜੇ ਅਸੀਂ ਕੌਮੀ ਸੋਚ ਲੈ ਕੇ ਚਲੀਏ, ਸੰਗਤ ਨਾਲ ਜੁੜ ਕੇ ਚਲੇ ਤੇ ਉਹ ਚੀਜ਼ਾਂ ਰਿਐਲਿਟੀ ਬਣ ਸਕਦੀਆਂ। ਸੋ ਅੱਜ ਦੀ ਜਿਹੜੀ ਅਸੀਂ ਗੱਲਬਾਤ ਕਰਨੀ ਹੈ ਉਹ ਸੋਚ ਤੇ ਦੇਣੀ ਹੈ ਕਿ to invest in our kids or not। ਅਸੀਂ ਆਪਣੇ ਬੱਚਿਆਂ ਦੇ ਵਿੱਚ ਉਹ ਇਨਵੈਸਟਮੈਂਟ ਪਾਣੀ ਹੈ ਕਿ ਨਹੀਂ ਕਿ ਜਿਹੜੀ ਅੱਗੇ ਜਾ ਕੇ ਇਸ ਪਨੀਰੀ ਦੇ ਕੋਲ ਉਹ ਸਟਰੈਂਥ ਹੋਏ ਕਿ ਇਹ ਸਾਡੇ ਕੌਮ ਨੂੰ ਅੱਗੇ ਲੀਡ ਕਰ ਸਕਣ। ਸਾਨੂੰ ਇਹ ਨਾ ਲੱਗੇ ਕਿ every time that something bad happens in our community ਅਸੀਂ ਸਾਰੇ embarrass ਹੋ ਜਾਂਦੇ ਹਾਂ।
ਅਸੀਂ ਛੁਪਦੇ ਰਹਿੰਦੇ ਹਾਂ ਕਿ ਕੋਈ ਮੀਡੀਆ ਵਾਲਾ ਆ ਕੇ ਸਾਨੂੰ ਕੁਝ ਪੁੱਛ ਨਾ ਲੈ। ਪਰ why is it that we can't turn that around ਕਿ ਸਾਡੇ ਬੱਚੇ ਹੋਣ, ਇੱਕ ਇੱਕ ਕੱਲਾ ਸਿੱਖ ਬੱਚਾ, ਸਿੱਖ ਨੌਜਵਾਨ, ਸਿੱਖ ਬੱਚੀ ਜਾ ਕੇ ਇੱਕ CEO ਹੋਏ, ਇੱਕ ਮੈਡੀਕਲ ਫਰਮ ਨੂੰ ਲੀਡ ਕਰ ਰਿਹਾ ਹੋਏ, ਕੋਈ ਵੱਡਾ ਕੋਈ ਲਾਇਰ ਹੋਏ, ਕੋਈ ਹਿਊਮਨ ਰਾਈਟਸ ਲਾਇਰ ਹੋਏ, ਕੋਈ ਜਾ ਕੇ ਸੈਨੇਟਰ ਹੋਏ। ਕਿਉਂ ਕੱਲ ਦਾ ਗਵਰਨਰ ਇੱਕ ਇਸ ਕੌਮ ਦਾ ਇੱਥੇ ਬੈਠਾ ਬੱਚਾ ਨਾ ਬਣੇ? ਮੇਰੇ ਕੋਲ ਕੋਈ ਏਦਾਂ ਦਾ ਰੀਜ਼ਨ ਮੈਨੂੰ ਨਹੀਂ ਦਿਖਾਈ ਦਿੰਦਾ ਕਿ ਸਾਡੇ ਬੱਚਿਆਂ ਵਿੱਚੋਂ ਕੋਈ ਕੱਲ ਦਾ ਗਵਰਨਰ ਨਹੀਂ ਬਣ ਸਕਦਾ। ਪਰ ਉਹ ਆਪਣੇ ਆਪ ਨਹੀਂ ਬਣਨਾ, ਉਹ ਤਦ ਹੀ ਬਣਨਾ ਹੈ ਜਦ ਅਸੀਂ ਉਸ ਤੇ ਟਾਈਮ ਸਪੈਂਡ ਕਰਾਂਗੇ, ਆਪਣੀ ਸੋਚ ਨੂੰ ਉਸ ਤਰੀਕੇ ਨਾਲ ਵਧਾਵਾਂਗੇ ਜਿੱਥੇ ਜਾ ਕੇ that is possible। ਅਸੀਂ ਆਪਣੇ ਬੱਚਿਆਂ ਲਈ ਨया ਨਾਰਮਲ ਕ੍ਰੀਏਟ ਕਰਨਾ ਹੈ। and that is very important ਕਿ ਸਾਡੇ ਬੱਚੇ ਜਿਹੜੇ ਅੱਜ ਚੱਕਦੇ ਨੇ, ਜੇ ਦਸਤਾਰਾਂ ਪਾ ਕੇ ਜਾਂਦੇ ਨੇ, ਉਹਨਾਂ ਨੂੰ ਲੱਗੇ ਕਿ ਇਹ ਤੇ this is who I am। ਜਦ ਮੈਂ ਬਾਹਰ ਜਾਣਾ ਤੇ ਲੋਕੀ ਰੈਕਗਨਾਈਜ਼ ਕਰੇ ਕਿ ਮੈਂ ਤੇ ਉਹ ਵੈਲਿਊ ਸਿਸਟਮ ਲੈ ਕੇ ਆ ਰਿਹਾ ਜਿਹੜੀ ਮੈਨੂੰ ਗੁਰੂ ਨਾਨਕ ਨੇ ਬਖਸ਼ੀ ਹੈ। ਉਸ ਸੋਚ ਲਈ ਉਸ ਪਹਿਰੇ ਤੇ ਸਾਨੂੰ ਆਪਣੇ ਬੱਚਿਆਂ ਨੂੰ ਕਾਇਮ ਕਰਨਾ ਹੈ। ਸੋ ਹੁਣ ਮੈਂ ਰਿਕੁਐਸਟ ਕਰਾਂਗਾ ਦਲਜੀਤ ਵੀਰ ਨੂੰ ਆ ਕੇ ਉਹ ਤੁਹਾਡੇ ਨਾਲ ਸ਼ੇਅਰ ਕਰਨਗੇ ਅਸੀਂ ਜਿਹੜੀ ਇੰਸਟੀਟਿਊਸ਼ਨ ਨੂੰ ਬਣਾਉਣਾ ਚਾਹੁੰਦੇ ਹਾਂ ਉਹ ਕਿਸ ਤਰੀਕੇ ਦੀ ਲੱਗੇਗੀ। ਸੋ ਇਹ ਵਿਜ਼ਨ ਹੈਗਾ, ਇਹ ਹੈਗਾ ਕਿ ਕਿਸ ਤਰੀਕੇ ਨਾਲ ਸੋਚ ਲੈ ਕੇ ਅਸੀਂ ਚੱਲ ਰਹੇ ਹਾਂ, ਤੇ ਉਹ ਤੁਹਾਡੇ ਨਾਲ ਥੋੜੀ ਮਾਡਲ ਤੇ ਆਪਣਾ ਫੀਜ਼ੀਬਿਲਿਟੀ ਜਿਹੜੀ ਅਸੀਂ ਕਰ ਰਹੇ ਹਾਂ ਸਟੱਡੀ, ਉਹਦੇ ਬਾਰੇ ਕੋਈ ਜਾਣਕਾਰੀ ਸ਼ੇਅਰ ਕਰਨੀ ਹੈ।